ਧੱਕਾ ਲਾਈ ਲਾਈ ਚੱਲੋ। ਇਹਦਾ ਜਿੱਥੇ ਪੈਰ ਗੜੋਲੇ ਉੱਥੇ ਹੀ ਖੜੇ ਆ। ਆਪਦੀ ਮਰਜ਼ੀ ਹੋਊ ਤਾਂ ਪਿੱਛੇ ਹਟ ਜਾਾਂਗੇ, ਨਹੀਂ ਕਿਸੇ ਦੇ ਧੱਕਿਆ ਨਹੀਂ ਹਟਦੇ। ਮਗਰੋਂ ਬਹੁ ਜਿੰਨੀ ਮਰਜ਼ੀ ਕਰੀ ਚਲੋ, ਜਿਹਨੇ ਜੋ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ। सराहन भी तो देखे कि हमसे बड़ा शैतान कौन पैदा हो कहंदे डाकुआं दी पूजा करदा एक बारी बोल बाणी उसदी लोग सुणी इंस्पायर हुंदे ने कुछ ऐदां दी कहानी उसदी रख तली ते